पिछली बार ਆਪਾਂ ਗੁਰੂ ਜੀ ਦੀ ਕਥਾ ਸੁਣਾਈ ਸੀ। ਅੱਛਾ ਜੀ। ਐਂਡ ਉਹ ਪੀਰੀਅਡ ਸੀਗਾ ਅੱਜ ਤੋਂ 50 ਸਾਲ ਪਹਿਲਾਂ। 50 ਸਾਲ ਪਹਿਲਾਂ ਮਤਲਬ ਉਹਨਾਂ ਨੇ ਜਦੋਂ ਇਹਨਾਂ ਦਾ 1955 ਚ ਬਰਥ ਹੋਇਆ ਸੀਗਾ ਗੁਰੂ ਜੀ ਦਾ, ਤੇ ਛੋਟਾ ਜਿਹਾ ਗਾਂਵ ਜਿਵੇਂ ਆਪਣਾ ਪੱਤਨ ਗਾਂਵ ਹੈ ਇਦਾਂ ਦਾ ਹੀ ਗਾਂਵ ਸੀਗਾ। ਬੜਾ ਪਿਛੜਾ ਹੋਇਆ ਗਾਂਵ ਹੈਗਾ ਉੜੀਸਾ ਦੇ, ਤੇ ਉੱਥੇ ਨਾ ਤਾਂ ਕੋਈ ਲਾਈਟ ਸੀਗੀ ਉਦੋਂ, ਕੱਚੇ ਅੱਜ ਵੀ ਮਿੱਟੀ ਦੇ ਘਰ ਹੀ ਬਣੇ ਹੋਏ ਨੇ, ਤੇ ਉੱਥੇ ਇਹਨਾਂ ਦਾ ਜਨਮ ਹੋਇਆ ਸੀ। ਤੇ ਸ਼ੁਰੂ 'ਚ ਤਾਂ ਕਿਸੇ ਨੂੰ ਵੀ ਨਹੀਂ ਪਤਾ ਵੀ ਇਹ ਰੱਬ ਹੈਗੇ ਆ ਜਾਂ ਇਹ ਖੁਦਾ ਹੈਗੇ ਆ ਜਾਂ ਇਹਨਾਂ 'ਚ ਕੀ ਹੈਗਾ, ਕੁਝ ਨਹੀਂ ਸੀ ਪਤਾ। ਤੇ ਇਹ ਸ਼ੁਰੂ ਕੀਤੀ ਸੀ ਆਪਾਂ ਗੁਰੂ ਜੀ ਨੇ 68 ਵਿੱਚ ਜਦੋਂ ਆਏ ਸੀਗੇ ਨਾ, ਜਦੋਂ ਇਹ 8ਵੀਂ ਕਲਾਸ 'ਚ ਸੀਗੇ, ਤੇ 70 'ਚ ਉਹਨਾਂ ਨੂੰ ਪਹਿਲੀ ਵਾਰ ਜਦੋਂ 15 ਸਾਲ ਦੇ ਸੀਗੇ ਗੁਰੂ ਜੀ ਨੂੰ ਇਹਨਾਂ ਨੇ ਕ੍ਰਿਸ਼ਨ ਰੂਪ 'ਚ ਦਰਸ਼ਨ ਦਿੱਤੇ ਸੀਗੇ। ਮਤਲਬ ਕਿਸੇ ਦੀ ਸਾਧਨਾ ਪੂਰਤੀ ਵਾਸਤੇ ਗਏ ਸੀਗੇ ਦਰਸ਼ਨ ਦੇਣ, ਉੱਥੇ ਗੁਰੂ ਜੀ ਦੇ ਵੀ ਦਰਸ਼ਨ ਹੋਏ। ਉਹਦੇ ਬਾਅਦ 1985 ਚ 15 ਸਾਲਾਂ ਤੋਂ ਬਾਅਦ ਫਿਰ ਦਰਸ਼ਨ ਹੋਏ ਗੁਰੂ ਜੀ ਦੇ ਦੁਬਾਰਾ ਤੋਂ, ਉਦੋਂ ਸਤਿਨਾਰਾਇਣ ਰੂਪ ਵਿੱਚ ਇਹਨਾਂ ਨੇ ਦਰਸ਼ਨ ਦਿੱਤੇ। ਆਪਾਂ ਕਹਿ ਤਾਂ ਦਿੰਦੇ ਆ ਕਿ ਇੱਕ ਸ਼ਕਤੀ ਹੈਗੀ ਹੈ, ਉਹ ਸਾਰੇ ਰੂਪਾਂ 'ਚ ਆਉਂਦੀ ਹੈ, ਬਟ ਇੱਥੇ ਇਹ ਪ੍ਰਗਟ ਹੋਏ ਸੀਗੇ, ਆਏ ਹੋਏ ਸੀਗੇ, ਸ਼ਰੀਰ ਸੀਗੇ, ਇਹਨਾਂ ਨੇ ਹੀ ਕਰਕੇ ਦਿਖਾਇਆ। ਬਟ ਇਹ ਖੇਲ ਬਹੁਤ ਘੱਟ ਲੋਕਾਂ ਦੇ ਕੋਲ ਹੋਈ। ਜੇ ਆਪਾਂ ਜਿਹੜੀ ਮੈਂ ਗੱਲਾਂ ਤੁਹਾਨੂੰ ਦੱਸ ਰਿਹਾ, ਇਹ ਜੇ ਆਪਾਂ ਪੂਰੇ ਵਰਲਡ ਦੀ ਗੱਲ ਕਰਾਂਗੇ ਤਾਂ ਕਿੰਨੇ ਲੋਕੀ ਹੈਗੇ ਨੇ, ਠੀਕ ਹੈ, ਉਹਨਾਂ ਵਿੱਚੋਂ ਕਿੰਨੇ ਲੋਕਾਂ ਦੇ ਅੱਗੇ ਹੋਏ? 8 ਨਹੀਂ 10 ਬੰਦੇ ਤੋਂ ਵੱਧ ਨਹੀਂ ਹੋਏ ਕਿਸੇ ਦੇ ਅੱਗੇ। ਮਤਲਬ ਇਹ ਸ਼ੁਰੂ ਦੀਆਂ ਲੀਲਾਵਾਂ ਮੈਂ ਜਿਹੜੀਆਂ ਤੁਹਾਨੂੰ ਦੱਸਿਆ ਇਹ ਉਹ ਨਹੀਂ। ਸੋ ਪਿਛਲੀ ਵਾਰ ਮੈਂ ਤੁਹਾਨੂੰ ਗੁਰੂ ਜੀ ਦੀ ਲੀਲਾ ਦੱਸੀ ਕਿ ਗੁਰੂ ਜੀ ਦੇ ਅੱਗੇ ਗੁਰੂ ਜੀ ਨੂੰ 16 ਸਾਲ ਲੱਗ ਗਏ, ਜਿਹੜੇ ਇਹਨਾਂ ਨੂੰ ਜਿਵੇਂ ਕਹਾਂਗੇ ਸਾਡੇ ਕਾਲਜ ਸਕੂਲ ਦੇ ਪ੍ਰਿੰਸੀਪਲ ਆ ਗਏ, ਉਹ ਪ੍ਰਿੰਸੀਪਲ ਸੀਗੇ ਸਕੂਲ ਦੇ, ਇਹ ਤਾਂ ਉੱਥੇ ਬੱਚਾ 15 ਸਾਲ ਦਾ। ਸੋ 15 ਸਾਲ ਤੋਂ ਬਾਅਦ ਇਹਨਾਂ ਨੂੰ ਉਹਨੂੰ ਗੁਰੂ ਜੀ ਨੂੰ 15 ਸਾਲ ਲੱਗ ਗਏ ਇਹਨਾਂ ਨੂੰ ਪਹਿਚਾਣਦੇ ਇੱਕ ਦਿਨ 'ਚ ਖੇਡ ਵਿੱਚ ਹੀ ਹੋਇਆ, ਜੋ ਪਿਛਲੀ ਵਾਰ ਕਥਾ ਸੁਣਾਈ ਸੀ। ਸੋ ਅੱਜ ਉਸੇ ਕਥਾ ਨੂੰ ਮੈਂ ਹੋਰ ਦੂਜੇ ਪਾਸੇ ਲੈ ਕੇ ਚੱਲਦਾ ਹੈਗਾ, ਬਿਕੋਜ਼ ਇਹਨਾਂ ਨੂੰ ਗੁਰੂ ਕਿਉਂ ਬਣਾਇਆ? ਮਤਲਬ ਪਿੰਡ ਵਿੱਚ ਤਾਂ ਬੱਚੇ ਪੜ੍ਹ ਰਹੇ, ਜਿਵੇਂ ਇੱਥੇ ਪੜ੍ਹ ਰਹੇ ਹੈਗੇ ਨੇ, ਖੇਡਦੇ ਕੁੱਦਦੇ ਨੇ, ਕੀ ਕਰ ਰਹੇ? ਖੇਤਾਂ ਜਾ ਕੇ ਕੰਮ ਕਰ ਆਉਂਦੇ ਨੇ, ਇਹੀ ਕੰਮ ਕਰਦੇ, ਹੋਰ ਕੀ ਕਰਦੇ? ਇਹ ਵੀ ਖੇਤਾਂ 'ਚ ਵੀ ਕੰਮ ਕਰਦੇ ਸੀਗੇ, ਮਜ਼ਦੂਰੀ ਵੀ ਕਰਦੇ ਸੀਗੇ, ਬਟ ਇਹਨਾਂ ਦੇ ਨਾਲ ਜਿਹੜੇ ਸਾਥੀ ਸੀਗੇ ਉਹ ਦੇਖ ਪਾਉਂਦੇ ਸੀਗੇ ਕਿ ਭਾਈ ਇਹਨਾਂ 'ਚ ਕੁਝ ਹੈਗਾ, ਵੀ ਇਹ ਕੋਈ ਗੱਲ ਕਹਿੰਦੇ ਨੇ ਤਾਂ ਹੋ ਜਾਂਦੀ ਹੈ। ਮਤਲਬ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀਗੀਆਂ, ਬੱਚੇ ਆਪਸ ਵਿੱਚ ਖੁੱਲ ਰਹੇ, ਕੋਈ ਪਤਾ ਨਹੀਂ ਕਿਸੇ ਨੂੰ ਕੀ ਹੈਗਾ। ਸੋ ਉੱਥੇ ਮਤਲਬ ਇਹ ਹੁਣ ਜਦੋਂ ਮੈਂ ਅੱਜ ਕਹਾਣੀ ਸੁਣਾਵਾਂਗਾ ਇਹਨਾਂ ਦੇ ਸਾਥੀ ਦੀ, ਇੱਕ ਦੀ ਨੀਰਾ ਭਾਈ ਆ ਉਹਨਾਂ ਦਾ ਨਾਮ, ਠੀਕ ਹੈ, ਨਿਰੰਜਨ ਜੈਨਾ ਕਰਕੇ ਹੈ। ਮਤਲਬ 4-5 ਇਹਨਾਂ ਦੇ ਨਾਲ ਸਾਥੀ ਸੀਗੇ ਜਿਨ੍ਹਾਂ ਨਾਲ ਇਹ ਘੁੰਮਦੇ ਫਿਰਦੇ ਸੀਗੇ ਬੱਚਿਆਂ ਨਾਲ, ਤੇ ਉਹਨਾਂ ਦੇ ਸਾਹਮਣੇ ਇਹ ਕਦੇ ਜਿਵੇਂ ਅਚੇਤ ਹੋ ਜਾਂਦੇ ਸੀ। ਮਤਲਬ ਆਪਾਂ ਤਾਂ ਨਾਰਮਲੀ ਕਹਾਂਗੇ ਵੀ ਇਹਨੂੰ ਦਿਲ ਦਾ ਦੌਰਾ ਪੈ ਗਿਆ ਜਾਂ ਇਹਨੂੰ ਕੁਝ ਪਤਾ ਨਹੀਂ ਕੀ ਬਿਮਾਰੀ ਹੋ ਗਈ, ਆਪਾਂ ਘਰ ਵਾਲੇ ਵੀ ਇਹੀ ਸਮਝਦੇ ਸੀ, ਪਿੰਡ ਵਾਲੇ ਵੀ ਇਹੀ ਸਮਝਦੇ ਸੀਗੇ। ਤੇ ਉਹ ਹੌਲੀ ਲੋਕਾਂ ਨੂੰ ਜਾਂ ਇਹਨਾਂ ਦੇ ਦੋਸਤਾਂ ਨੂੰ ਪਤਾ ਲੱਗਣਾ ਸ਼ੁਰੂ ਹੋਇਆ ਕਿ ਇਹ ਉਸ ਟਾਈਮ ਕਾਲ 'ਚ ਜਾਂਦੇ ਸੀਗੇ। ਕਾਲ 'ਚ ਜਾਣ ਦਾ ਮਤਲਬ ਹੈ ਦਰਸ਼ਨ ਦੇਣ ਜਾਂਦੇ ਸੀ। ਜਿਵੇਂ ਇਹਨਾਂ ਨੇ ਗੁਰੂ ਜੀ ਨੇ 2 ਦਰਸ਼ਨ ਕੀਤੇ ਇਹਨਾਂ ਦੇ ਸਥੂਲ ਚਕਸ਼ੂ 'ਚ ਆਪਣੇ, ਏਦਾਂ ਹੀ ਪੂਰੇ ਵਿਸ਼ਵ ਵਿੱਚ ਥਾਂ ਤੇ ਯੋਗੀ ਮੁਨੀ ਬੈਠੇ ਆ, ਉਹ ਤਪੱਸਿਆ ਕਰ ਰਹੇ। ਜਦੋਂ ਉਹਨਾਂ ਦੀ ਸਾਧਨਾ ਪੂਰਤੀ ਹੋ ਜਾਂਦੀ ਉਹਨਾਂ ਨੂੰ ਦਰਸ਼ਨ ਤਾਂ ਹੁੰਦੇ ਆ ਨਾ, ਤਾਂ ਹੀ ਉਹ ਤਪੱਸਿਆ ਕਰ ਰਹੇ, ਜਿਨ੍ਹਾਂ ਦੇ ਮਾਧਿਅਮ ਤੋਂ ਸਾਨੂੰ ਬਾਅਦ 'ਚ ਪਤਾ ਲੱਗਦਾ। ਸੋ ਇਹ ਕੀ ਕਰਦੇ ਸੀਗੇ, ਇਹਨਾਂ ਦਾ ਸਰੀਰ ਉੱਥੇ ਪਿਆ ਰਹਿ ਜਾਂਦਾ ਸੀਗਾ, ਇਹ ਦਰਸ਼ਨ ਦੇਣ ਚਲੇ ਗਏ। ਮਤਲਬ ਏਦਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ, ਇਹ ਪਤਾ ਤਾਂ ਕਿਸੇ ਨੂੰ ਵੀ ਨਹੀਂ ਸੀਗੀਆਂ। ਇਹ ਤਾਂ ਜਾ ਕੇ ਹੁਣ ਜਦੋਂ ਦਰਸ਼ਨ ਦੇ ਕੇ ਆਉਂਦੇ ਸੀਗੇ ਤੇ ਆਪਣੀ ਆ ਕੇ ਦਰਸ਼ਨ ਡਾਇਰੀ ਲਿਖਦੇ ਸੀ। ਦਰਸ਼ਨ ਡਾਇਰੀ ਦਾ ਮਤਲਬ ਇਹ ਹੈਗਾ ਕਿ ਉਸ ਬੰਦੇ ਦੀ ਸਾਧਨਾ ਦਾ ਲੈਵਲ ਕਿੰਨਾ ਸੀਗਾ, ਉਹਨੂੰ ਕਿਹੜੇ ਰੂਪ 'ਚ ਦਰਸ਼ਨ ਦਿੱਤੇ। ਇਹ ਜਿਹੜੀ ਹੈਗੀ ਹੈ ਦਰਸ਼ਨ ਡਾਇਰੀ, ਜਿਹੜੀ ਮੈਂ ਤੁਹਾਨੂੰ ਕਿਤਾਬ ਇੱਥੇ ਪਈ ਹੋਈ ਨਾ ਜੀ, ਕੇਸ਼ਵਾਮ੍ਰਿਤ, ਜੇ ਹੁਣ ਤੁਸੀਂ ਚੱਕੋ, ਮੈਂ ਤੁਹਾਨੂੰ ਦਰਸ਼ਨ ਡਾਇਰੀ ਦਿਖਾਣਾ ਪ੍ਰਭੂ ਜੀ, ਇਹ ਚੱਕ ਲਓ, ਇਹਨਾਂ ਦਿਖਾ ਦਿਓ, ਮੈਂ ਹੁਣੇ ਤੁਹਾਨੂੰ ਦਿਖਾਣਾ। ਪੇਜ 48 ਤੇ ਖੋਲੋ ਜਰਾ, 48 ਪੇਜ ਖੋਲੋ ਇੱਥੇ। ਮਤਲਬ ਇਹ ਜਿਹੜੇ ਸਾਧੂ ਮਹਾਤਮਾ ਤਪੱਸਿਆ ਕਰਦੇ ਆ, ਦਰਸ਼ਨ ਕਰਦੇ, 48 ਪੇਜ ਕੱਢ ਲਓ ਜਰਾ, ਕੱਢ ਲਿਆ ਜੀ? 48 ਪੇਜ ਤੇ ਇੱਕ ਪੇਜ ਪੰਨਾ ਜਿਹਾ ਲਿਖਿਆ ਹੋਇਆ ਉੜੀਆ ਭਾਸ਼ਾ 'ਚ। ਠੀਕ ਹੈ ਜੀ? ਤੇ ਇਸ ਉੜੀਆ ਭਾਸ਼ਾ ਨੂੰ ਉਹ ਆ ਕੇ ਲਿਖ ਦਿੰਦੇ ਸੀਗੇ। ਇੱਥੇ 1 ਤੋਂ ਲੈ ਕੇ 8 ਤੱਕ, ਥੱਲੇ ਤੋਂ ਲੈ ਕੇ ਉੱਪਰ ਤੱਕ ਗਿਣਤੀ ਪਾਈ ਹੋਈ ਹੈਗੀ। ਉੱਤੇ ਦੇ ਅੱਗੇ ਪਤਾ ਨਹੀਂ ਕਿੰਨੇ ਨੰਬਰ ਲਿਖੇ ਹੋਏ ਆ। ਇਸ ਤੋਂ ਅਗਲੇ ਪੇਜ ਤੇ ਆਓਗੇ ਇਹਦਾ ਹਿੰਦੀ ਅਨੁਵਾਦ ਹੈ।
इस तो अगले पेज पे इसे का हिंदी अनुवाद है। ठीक है जी। हुण ये चीज़ां अपनी तो समझ आनियां किसी दी कोई नहीं। ठीक है जी। क्योंकि इहदे विच साधना दे जिन्ने स्तर हुंदे ने वो लिखे हुए है। जो बंदा इन्नी साधना कर लैंदा सीगा फिर जाके टॉप ते पहुंच के फिर उन्होंने किद्दां दर्शन दिंदे सीगे ये लिखिया होया। सो ये जिहड़ियां चीज़ां हैगियां आपां नूं तां बड़ियां भारी लगणगियां, अपने तां समझ तो बाहर हो जाणगियां, बट ये जिहड़ियां चीज़ां हैगियां इस किताब विच बकायदा बाद च दस्सियां गईयां भी वो किद्दां जांदे सी। पर वो ना बच्चे भी देख रहे हो अचेत हो, आपां तां इन्ना ही पता कि जो अचेत हो गया पता नहीं की होया, बट की होया की नहीं होया ये चीज़ां हुण उजागर हुईयां इस किताब विच प्रभु जी दे जाण तो बाद, पहला नहीं सी उजागर हुई। ये तो इहदे बाद जिहड़ी अंग्रेजी की किताब आई उहदे विच दिता गया है। ठीक है जी। सो वो तो अचेत हो जाते सीगे, एक गल हो गई, वो तो लोगों ने देखा हो गए कोई गल नहीं, टाइम पास हो ही जाता सीगा। हुण उहदे बाद ये खेड सारा होया 76 ते 78 दे विच, मतलब अज तो जदों वो 20-22 साल के सीगे, मतलब 20-22 साल का तो बच्चा पूरा वड्डा हो जाता है, उस उम्र च सीगे। उस उम्र विच की होना शुरू हो गया, किसी दियां चिट्ठियां आनियां शुरू हो गया पिंड च। चिट्ठियां मतलब वो भी चिट्ठी दिती हुई है शुरू से। आप पेज 2 नंबर पेज कटो दा, 2 नंबर पेज एक चिट्ठी पई है ना। सो इदां दियां चिट्ठियां आंदियां हुंदियां सीगियां। 2 नंबर पेज जिहड़ा शुरू च है इदां दी आपां जिन्हां ने पहला देखिया होणियां इनलाइन लेटर इदां दी हुंदियां सीगियां, ये उड़िया भाषा च लिखिया होईयां ने। सो इदां दियां चिट्ठियां आंदियां सीगियां ते चिट्ठियां च ये 76 ते 78 दियां गल्लां, मतलब ये 2 साल ही खेड होया सारिਆਂ ਦੇ ਨਾਲ। लीला जिहड़ी होई ना उन्हां पिंड वालिਆਂ ਨਾਲ 2 साल खेड होया सारा, मतलब अज तो 40-45 साल पहला दी गल दस रहे, क्योंकि उन्होंने गुरु क्यों बनाया गया। बाद च तां ज्ञान दी गल्लां तां आपां बाद च कर लांगे, बट पहला गुरु क्यों बनाया गया वो लीला दियां गल्लां। लीला इन्हां नाल होई जिहड़े पिंड वाले भोले भाले लोकी सी, इन्हां नाल की होया, आ चिट्ठी आ गई जिवें आ चिट्ठी तुहानूं दिखाई। चिट्ठी आई तो चिट्ठी च लिखिया होया कि आप आने वाली पूर्णिमा ते, मतलब अगले हफ्ते या 10 दिन दे विच आने वाली पूर्णिमा ते ठाकुर जी दे शरीर दे उपर या इहदे केशव दे ऐदा लिखिया होंदा, इहनूं ठाकुर जी या गुरु जी रेफर करते होंदे सी भी इन्हां दे शरीर ते ऐदा ऐदा करके चिन्ह निकले, ऐदा ऐदा करके आ घटना घटेगी। वो जिहड़ी घटना घटदी कहते सीगे हुण उस पिंड विच पढ़े लिखे तो होंदे नहीं सी पहला। आपां जे तो 45 साल पहलां दी गल्लां करें उदों तो 10वीं भी मुश्किल नाल बच्चा कोई पास करता सी, पिंडां वाले तो होर भी पिछे होंदे सीगे। प्रभु जी 10वीं 11वीं पढ़े हुए सीगे, होर पिंड च कोई ज़्यादा पढ़े नहीं सी हुए। ठीक है। वो प्रभु जी को चिट्ठी लैके आ जाते सीगे जी पढ़ के दिखाओ, वो पढ़ के सुनाते होंदे सीगे ते फिर कहंदे वो कुछ नहीं चिट्ठी लैके रख लैंदे सीगे, बट वो उस दिन वो घटना हो जाती सी। ठीक है जी। सो इदां करके उन्होंने हौली हौली करके एक दिन जिवें चिट्ठी गई आई उन्होंने नाल जिहड़ा सौंदा सी ना निरंजन भुइयां, वो चिट्ठी आई सीगी कि ये जिहड़े ना ये बाल कृष्ण रूप विच रूपांतर हो जाते। हुण ਉਹਦੇ ਨਾਲ ਸੌਂਦਾ ਹੁੰਦਾ ਸੀ ਨਿਰੰਜਨ, ਜਿਹੜਾ ਜਿੱਥੇ ਆ ਮੈਂ ਇੱਕ ਪਾਇਆ ਹੋਇਆ ਨਾ ਜੀ ਰਿਬਨ 73 ਨੰਬਰ ਪੇਜ ਤੇ ਨਿਰੰਜਨ ਜੈਨ, ਇਸ ਦੀ ਕਥਾ ਥੋੜੀ ਸੁਣਾ ਦਿੰਦਾ ਤੁਹਾਨੂੰ। ਸੋ ਇਹਦੀ ਫੋਟੋ ਦੇਖ ਲਓ। ਸੋ ਇਹ ਜਿਹੜਾ ਸੀਗਾ ਬੰਦਾ ਇਹ ਅੱਜ ਵੀ ਹੈਗਾ ਪਿੰਡ 'ਚ, ਮਤਲਬ ਅੱਜ ਵੀ ਇਹ ਮਜ਼ਦੂਰੀ ਹੀ ਕਰਦੇ ਨੇ, ਅੱਜ ਵੀ ਝੋਪੜੀਆਂ 'ਚ ਹੀ ਰਹਿੰਦੇ ਨੇ ਤੇ ਸਿੱਧੇ ਸਾਦੇ ਜਿਹੇ ਬੰਦੇ ਹੈਗੇ, ਜਿਵੇਂ ਆਪਣੇ ਪਿੰਡ ਦੇ ਬਜ਼ੁਰਗ ਕਹਿ ਲਓ, ਇਹ ਵੀ ਕਿੰਨੇ 65 ਸਾਲ ਦੇ ਹੈਗੇ ਨੇ। ਤੇ ਇਹ ਉੱਥੇ ਮਤਲਬ ਉਹਨਾਂ ਨਾਲ ਸੌਂਦਾ ਹੁੰਦਾ ਸੀ ਪ੍ਰਭੂ ਜੀ ਨਾਲ, ਕਿਉਂਕਿ ਪ੍ਰਭੂ ਜੀ ਨਾਲ ਇਹ 20-22 ਸਾਲ ਸੁੱਤਾ, 1-2 ਸਾਲ ਨਹੀਂ 20-22 ਸਾਲ ਇੱਕੋ ਮੰਜੇ ਤੇ ਸੌਂਦੇ ਹੁੰਦੇ ਸੀ। ਉਹ ਕਿਉਂ, ਉਹ ਉਹਨਾਂ ਦੀ ਖੇਡ ਹੈਗਾ ਸਾਨੂੰ। ਸੋ ਸੁੱਤੇ ਸੁੱਤੇ ਕਿਉਂਕਿ ਚਿੱਠੀ ਆਈ ਹੋਈ ਸੀਗੀ ਵੀ ਇਹ ਬਾਲ ਕ੍ਰਿਸ਼ਨ ਰੂਪ ਹੋ ਜਾਏਗਾ, ਉਹ ਸੁੱਤਾ ਪਿਆ ਰਾਤੀ ਏਦਾਂ ਦਾ ਕਰਕੇ ਦੇਖਦਾ ਤਾਂ ਉਹਨੂੰ ਲੱਗਦਾ ਹੈ ਨਹੀਂ ਕੋਈ ਨਾਲ, ਉਹ ਫੜਦੇ ਫੜਦੇ ਉਹਦਾ ਬਾਂਹ ਆ ਗਈ ਹੱਥ 'ਚ। ਉਹ ਬਾਂਹ ਕਿਹਦੀ ਆ ਗਈ, ਉਹ ਇੱਕ ਛੋਟਾ ਜਿਹਾ ਬੱਚਾ, ਉਹਨੇ ਅੱਖਾਂ ਖੋਲੀਆਂ ਤਾਂ ਬਾਲ ਕ੍ਰਿਸ਼ਨ ਰੂਪ, ਛੋਟਾ ਕ੍ਰਿਸ਼ਨ ਦਾ ਰੂਪ ਉਹਨੇ ਆਪਣੀ ਅੱਖਾਂ ਨਾਲ ਦੇਖਿਆ। ਉਹਨੇ ਦੇਖਿਆ ਉਹ ਚਿੱਠੀ ਆਈ ਸੀ ਵੀ ਇਸ ਤਰੀਕ ਨੂੰ ਏਦਾਂ ਹੋ ਜਾਊਗਾ, ਉਦਾਂ ਹੋ ਗਿਆ। ਉਹਨੇ ਫਿਰ ਆਪਣੇ ਭਰਾ ਨੂੰ ਬੁਲਾਇਆ, ਆਪਣੇ ਘਰ ਵਾਲਿਆਂ ਨੂੰ ਬੁਲਾਇਆ, ਪਿੰਡ ਜਿਹੜੇ ਹੋਰ ਸੀਗੇ। ਉਹ 2.5 ਘੰਟੇ
ਛੋਟੇ ਕ੍ਰਿਸ਼ਨ ਦੇ ਰੂਪ ਦੇ ਵਿੱਚ ਰਹੇ। ਮਤਲਬ 22 ਸਾਲ ਦਾ ਬੱਚਾ ਕਹਿ ਲਓ ਪੂਰਾ ਫੁੱਲ ਹੋ ਗਿਆ, ਛੋਟਾ ਬੱਚਾ ਤਾਂ ਛੋਟਾ ਹੋ ਜਾਊਗਾ। ਉਸ ਰੂਪ ਵਿੱਚ ਉਹਨਾਂ ਨੂੰ ਦਰਸ਼ਨ ਦਿੱਤੇ। ਉਹਨਾਂ ਦੇ ਕਿਸਮਤ ਹੋਣੇ ਤਾਂ ਹੀ ਮਿਲੇ ਨਾ ਉਹਨਾਂ ਦੇ ਭਗਤਾਂ। ਆਪਣੇ ਆਪ ਆਪਣਾ ਰੂਪ ਲੈ ਲਿਆ। ਸੋ ਆ ਖੇਡ ਹੋਇਆ ਉਹਨਾਂ ਨੂੰ। ਇੱਕ ਐਦਾਂ ਹੀ ਕਰਕੇ ਇੱਕ ਇੱਕ ਕਰਕੇ ਚਿੰਨ੍ਹ ਹੋਰ ਬੜੇ ਉੱਭਰੇ। ਛਾਤੀ ਤੇ ਸ਼੍ਰੀਵਤਸ ਦਾ ਚਿੰਨ੍ਹ, ਇਹ ਚਿੰਨ੍ਹਾਂ ਦੀ ਵੀ ਫੋਟੋਗ੍ਰਾਫ ਦਿੱਤੀਆਂ ਹੋਈਆਂ ਨੇ ਅੱਗੇ। ਚਿੱਠੀਆਂ ਆਉਂਦੀਆਂ ਰਹੀਆਂ 2 ਸਾਲ, ਕਦੇ ਹੱਥ ਚੋਂ ਵੀ ਹੁਣ ਮਕਰੰਦ ਨਿਕਲੇਗਾ, ਸ਼ਹਿਦ ਨਿਕਲੇਗਾ ਤੇ ਇਸ ਨਾਲ ਰੋਗ ਠੀਕ ਹੋ ਜਾਣਗੇ, ਈਵਨ ਸੰਤਾਨ ਉਤਪत्ति ਹੋਏਗੀ। ਉਹ ਸਭ ਕੰਮ ਹੋਏ। 1 ਸਾਲ ਤੱਕ ਹੱਥਾਂ ਚੋਂ ਸ਼ਹਿਦ ਨਿਕਲਦਾ ਰਿਹਾ, ਮਕਰੰਦ ਉਹੀ ਪ੍ਰਸ਼ਾਦ ਦੇ ਰੂਪ ਦਿੰਦੇ ਰਹੇ। ਸੋ ਇਦਾਂ ਦੀਆਂ ਜਦੋਂ ਘਟਨਾਵਾਂ ਹੁੰਦੀਆਂ ਰਹੀਆਂ, ਉਹਨਾਂ ਦੇ ਸਰੀਰ ਤੇ 18 ਚਿੰਨ੍ਹ ਵੀ ਨਿਕਲ ਆਏ ਇੱਕ ਇੱਕ ਕਰਕੇ। ਸ਼ੰਖ ਚੱਕਰ ਗਦਾ ਪਦਮ, ਇਹ ਸਾਰੇ ਉਹਨਾਂ ਦੇ ਸਰੀਰ ਦੇ ਉੱਪਰ ਹੈਗੇ ਨੇ। ਉਹ ਵੀ ਫੋਟੋ ਇੱਥੇ ਦਿਖਾਈ ਗਈ ਹੈਗੀ ਹੈ। ਉਹ ਪੇਜ ਹੈਗਾ ਜੀ ਤੁਹਾਡਾ 44 ਪੇਜ। ਕਿਹੜੇ ਥਾਂ ਤੇ, ਕਿਹੜੇ ਸਰੀਰ ਤੇ ਪਾਰਟ ਤੇ ਕਿਹੜਾ ਚਿੰਨ੍ਹ ਨਿਕਲਿਆ, ਉੱਭਰਿਆ। ਉਹ ਜਿਵੇਂ ਆਪਾਂ ਅੱਜ ਕਹਾਂਗੇ ਨਾ ਟੈਟੂ ਆਪਾਂ ਕਰਤਾ, ਉਹ ਉਦਾਂ ਉੱਭਰ ਆਉਂਦਾ ਸੀ, ਉੱਭਰ ਆਇਆ। ਉਹ ਸਾਰੇ ਇਹਨਾਂ ਨੇ ਜਿਹੜੇ ਆਸ-ਪਾਸ ਜਿਹੜੇ 5 7 8 ਬੱਚੇ ਸੀਗੇ ਇਹਨਾਂ ਦੇ ਨਾਲ ਦੇ, ਸਿਰਫ ਉਹਨਾਂ ਨੇ ਦੇਖੇ ਹੋਏ, ਬਹੁਤ ਲੋਕਾਂ ਨੇ ਨਹੀਂ ਦੇਖੇ ਹੋਏ ਜਿਨ੍ਹਾਂ ਦੀ ਕਿਸਮਤ ਸੀਗੀ। ਸੋ ਇਦਾਂ ਦੀ ਲੀਲਾ ਜਦੋਂ ਚੱਲ ਰਹੀਆਂ ਸੀਗੀਆਂ ਤਾਂ ਉਹਨਾਂ ਦੇ ਮੂੰਹੋਂ ਲੋਕੀ ਦੂਜੇ ਸੁਣਦੇ ਸੀਗੇ ਤੇ ਹੌਲੀ ਹੌਲੀ ਉਹਨਾਂ ਚਿੱਠੀਆਂ 'ਚ ਆਉਂਦਾ ਸੀਗਾ ਕਿ ਭਾਈ ਇਹਨਾਂ ਨੂੰ ਤੁਸੀਂ ਉਦਾਂ ਨਾ ਸਮਝੋ, ਇਹ ਖੁਦ ਪਰਮ ਬ੍ਰਹਮ ਨੇ, ਇੱਕ ਗੁਰੂ ਨੇ, ਇਹ ਭਗਵਾਨ ਨੇ, ਇਹਨਾਂ ਨੂੰ ਮੰਨੋ, ਇਹਨਾਂ ਦੀ ਗੱਲ ਮੰਨੋ। ਐਦਾਂ ਦੀਆਂ ਚਿੱਠੀਆਂ ਆਉਂਦੀਆਂ ਹੁੰਦੀਆਂ ਸੀਗੀਆਂ। ਸੋ ਉਹ ਹੌਲੀ ਹੌਲੀ ਕਰਕੇ ਕੀ ਹੋਇਆ, ਇਹਨਾਂ ਪਿੰਡ ਵਾਲਿਆਂ ਦਾ ਇਹਨਾਂ ਸਭ ਦਾ ਵਿਸ਼ਵਾਸ ਹੋਣਾ ਸ਼ੁਰੂ ਹੋ ਗਿਆ ਕਿ ਭਾਈ ਇਹ ਤਾਂ ਕੁਛ ਹੈਗਾ। ਜਦ ਵਿਸ਼ਵਾਸ ਹੋਣਾ ਸ਼ੁਰੂ ਹੋ ਗਿਆ, ਉਦੋਂ ਉਹਨਾਂ ਨੇ ਉਹਨੂੰ ਗੁਰੂ ਗੱਦੀ ਤੇ ਬਿਠਾਇਆ 1978 ਵਿੱਚ। ਇਹ ਉਦੋਂ ਹੀ ਬਸ 2-2.5 ਸਾਲਾਂ ਜਿਹੜੀ ਖੇਲ ਹੋਇਆ ਉੱਥੇ, ਅੱਜ ਤੋਂ 40-45 ਸਾਲ ਪਹਿਲਾਂ, ਉਦੋਂ ਦੀ ਗੱਲ ਮੈਂ ਤੁਹਾਨੂੰ ਸੁਣਾ ਰਿਹਾ। ਐਂਡ ਇੱਕ ਜ਼ਿਆਦਾ ਬੰਦੇ ਵੀ ਨਹੀਂ ਸੀਗੇ ਜਿਹੜੇ ਉਹਨਾਂ ਦੇ ਸਾਥੀ ਸੀਗੇ ਉਹਨਾਂ ਨਾਲ, ਜਾਂ ਕੁਝ ਪਿੰਡ ਵਾਲੇ ਜਿਹੜੇ ਕਿ ਇੰਨਾ ਪਿਛੜਿਆ ਹੋਇਆ ਕਿ ਟੈਲੀਫੋਨ ਵੀ ਨਹੀਂ ਸੀ ਹੁੰਦੇ, ਕੋਈ ਬੱਸਾਂ ਨਹੀਂ ਸੀ ਹੁੰਦੀਆਂ, ਕੋਈ ਆਸ-ਪਾਸ ਦੂਰ ਤਾਂ ਮੂੰਹ ਚੋਂ ਹੀ ਆਵਾਜ਼ ਨਿਕਲਣੀ ਦਾ ਪਤਾ ਲੱਗਣਾ ਕਿ ਕਿਸੇ ਨੇ ਦੱਸਿਆ ਜੀ ਏਦਾਂ ਹੋਇਆ, ਉਹ ਲੋਕ ਫਿਰ ਦੇਖਣ ਤੋਂ ਆਉਂਦੇ ਸੀਗੇ। ਬਟ ਉਦੋਂ ਤੱਕ ਕੰਮ ਖਤਮ ਹੋ ਚੁੱਕਿਆ ਹੁੰਦਾ ਸੀ। ਸੋ ਇਹ ਜਿਨ੍ਹਾਂ ਨਾਲ ਖੇਡ ਹੋਇਆ, ਜਿਹੜੇ ਭਗਤਾਂ ਨਾਲ, ਉਹਨਾਂ ਭਗਤਾਂ ਦੀ ਕਿਸਮਤ ਅੱਜ ਉਹਨਾਂ ਵਿੱਚੋਂ ਕੁਝ ਭਗਤ ਅੱਜ ਹੈਗੇ ਨੇ ਜਿਨ੍ਹਾਂ ਤੋਂ ਆਪਾਂ ਜਾ ਕੇ ਪੁੱਛ ਸਕਦੇ ਹਾਂ। ਉਹਨਾਂ ਤੋਂ ਹੀ ਪੁੱਛ ਕੇ ਆਪਾਂ ਕਿਤਾਬ ਵਿੱਚ ਛਾਪੀਆਂ ਨਾ ਸਾਰੀਆਂ, ਜਿਵੇਂ ਪਿਛਲੀ ਵਾਰ ਗੁਰੂ ਜੀ ਦੀ ਦੱਸੀ ਮੈਂ ਤੁਹਾਨੂੰ ਦੱਸਾਂ। ਸੋ ਉਹ ਗੱਲ ਵੱਖਰੀ ਹੈ ਕਿ ਇੱਕ ਵਾਰ ਜਦੋਂ ਗੁਰੂ ਗੱਦੀ ਤੇ ਬਿਠਾਤਾ, ਉਹਦੇ ਬਾਅਦ ਉਹਨਾਂ ਨੇ ਕੀ ਕੀਤਾ। ਕਿਉਂਕਿ ਆਪਾਂ ਹੀ ਦੇਖਾਂਗੇ ਨਾ ਕਿ ਭਾਈ ਸਾਹਿਬ ਪੂਰੇ ਆਪਾਂ ਤਾਂ ਆਏ, ਆਪਣਾ ਘਰ ਚੌਕਾ ਕੀਤਾ, ਨਿਆਣੇ ਬਿਆਣੇ ਵੱਡੇ ਕੀਤੇ, ਕੰਮ ਖਤਮ, ਆਹੀ ਕੁਝ ਕਰਕੇ ਜਾਂਦੇ ਆ। ਐਦਾਂ ਹੀ ਜੇ ਉਹ ਗੁਰੂ ਜੀ ਆਏ ਤਾਂ ਉਹ ਕੀ ਕਰਕੇ ਗਏ ਆਪਣੇ ਜੀਵਨ ਕਾਲ। ਅੱਜ ਆਪਾਂ ਕ੍ਰਿਸ਼ਨ ਨੂੰ ਦੇਖਦੇ ਹਾਂ, ਰਾਮ ਨੂੰ ਦੇਖਦੇ ਹਾਂ, ਉਹ ਕੀ ਕਰਕੇ ਗਏ, ਸਾਰੇ ਉਹਨਾਂ ਦੀ ਕਥਾਵਾਂ ਪੜ੍ਹਦੇ ਹਾਂ। ਐਦਾਂ ਹੀ ਗੁਰੂ ਜੀ ਵੀ ਜਦੋਂ ਆਏ ਸੀਗੇ, ਉਹ ਵੀ ਬਹੁਤ ਕੁਝ ਕਰਕੇ ਗਏ, ਗਿਆਨ ਦੇ ਕੇ ਗਏ। ਆ ਜਿਹੜੇ ਚਰਮ ਤੁਹਾਨੂੰ ਦਿਖਾਏ ਨੇ, ਯੱਗੇ ਕਰਕੇ ਗਏ। ਇਹੋ ਜਿਹੇ ਕੰਮ ਇੰਨੇ ਕੁ ਕਰਕੇ ਗਏ ਹੋਏ ਨੇ ਕਿ ਆਪਾਂ ਸੋਚ ਵੀ ਨਹੀਂ ਸਕਦੇ। ਠੀਕ ਹੈ ਜੀ। ਸੋ ਇਸੇ ਕਰਕੇ ਮੈਂ ਜਿਵੇਂ ਕਹਿੰਦਾ ਹੁੰਦਾ ਕਿ ਇਹ ਯੁੱਗ ਪਰਿਵਰਤਨ ਦਾ ਸਮੇਂ ਤਾਂ ਚੱਲ ਰਿਹਾ ਹੈਗਾ, ਸਾਰੇ ਆਪਾਂ ਕਹਿ ਦਿੰਦੇ ਆ, ਬਟ ਕੋਈ ਨਾ ਕੋਈ ਸ਼ਕਤੀ ਤਾਂ ਆਊਗੀ ਨਾ। ਸੋ ਉਹ ਸ਼ਕਤੀ ਆ ਕੇ ਜਾ ਚੁੱਕੀ, ਜਿਨ੍ਹਾਂ ਦੇ ਆਪਾਂ ਹੁਣ ਇੱਥੇ ਕੀਰਤਨ ਕਰਦੇ ਹਾਂ, ਜਾਂ ਜਿਨ੍ਹਾਂ ਦੀ ਮੈਂ ਤੁਹਾਡੇ ਕਥਾ ਸੁਣਾਵਾਂ, ਜਾਂ ਜਿਨ੍ਹਾਂ ਦੇ ਨਾਮ ਤੇ ਹੀ ਇਹ ਘਰ ਹੈਗਾ ਕੇਸ਼ਵ ਨਿਵਾਸ। ਆਪਾਂ ਸ਼ੁਰੂਆਤ ਹੀ ਇੱਥੋਂ ਕੀਤੀ ਸੀ, ਠੀਕ ਹੈ ਨਾ। ਕਿਉਂਕਿ 2006 'ਚ ਮੈਂ ਉਹਨਾਂ ਕੋਲ ਪਹੁੰਚਿਆ ਸੀਗਾ। ਇਹ ਆਪਾਂ ਘਰ ਕਦੋਂ ਬਣਾਇਆ, 2008-9 ਵਿੱਚ ਆਪਾਂ ਇੱਥੇ ਪਹਿਲਾਂ ਸਤਸੰਗ ਕੀਤਾ ਸੀ, ਉਦੋਂ ਦਾ ਬਣਿਆ ਹੋਇਆ। ਸੋ ਮੈਂ ਤਾਂ ਉਹਨਾਂ ਨੂੰ ਉਦੋਂ ਤੋਂ ਦੇਖ ਰਿਹਾ ਹੈਗਾ ਜਾ ਕੇ, ਉਹਨਾਂ ਦਾ ਚੀਜ਼ਾਂ ਇਕੱਠੀਆਂ ਕਰ ਰਿਹਾ। ਉਹ ਇਕੱਠੀਆਂ ਕਰ ਕਰਕੇ ਹੁਣ ਤੁਹਾਡੇ ਨਾਲ ਵਿੱਚੋਂ ਸਾਂਝਾ ਕਰ ਲਈਆਂ। ਹੋਰ ਇੱਥੇ ਕਿੰਨਿਆਂ ਨੂੰ ਪਤਾ ਹੈਗਾ, ਨਹੀਂ ਪਤਾ। ਠੀਕ ਹੈ ਜੀ। ਸੋ ਇਹੋ ਜਿਹੀਆਂ ਕਹਾਣੀਆਂ ਹੋਈਆਂ ਨੇ। ਸੋ ਇਹ ਅੱਜ ਤੁਹਾਨੂੰ ਛੋਟੀ ਜਿਹੀ 2-4 ਇੰਸਟੈਂਟ ਸੁਣਾਤੇ, ਬਟ ਇਦਾਂ ਕਰਕੇ ਉਹਨਾਂ ਨਾਲ ਇੰਸਟੈਂਟ ਵਾਪਰਦੇ ਕਿੰਨੀ ਦੇਰ ਬੀਤੀ, 2-2.5 ਸਾਲ ਲੱਗੇ, ਇੱਕ ਦਿਨ 'ਚ ਨਹੀਂ ਹੋਇਆ। ਬਸ ਚਿੱਠੀ ਆਉਂਦੀ ਸੀਗੀ, ਕੋਈ ਇੱਕ ਚਿੰਨ੍ਹ ਆ ਗਿਆ, ਚਿੱਠੀ ਆਈ, ਦੂਜਾ ਚਿੰਨ੍ਹ ਆ ਗਿਆ। ਇਹ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਦੇਖੀਆਂ ਹੋਈਆਂ। ਐਂਡ ਇਹ ਚੀਜ਼ਾਂ ਜਿਹੜੇ ਰਿਸ਼ੀ ਮੁਨੀ ਤਪਸਵੀ ਇਹ ਲੱਗੇ ਰਹਿੰਦੇ, ਗਿਆਨੀ ਇਹ ਸਾਰੇ ਲੱਗੇ ਰਹਿੰਦੇ। ਦਰਸ਼ਨ ਤਾਂ ਭਗਤਾਂ ਵੀ ਹੁੰਦੇ ਆ ਨਾ। ਸੋ ਇਹ ਉਹਨਾਂ ਦੇ ਭਗਤੀ ਹੋਣੇ ਜਿਹੜੇ ਨਾਲ ਆਏ ਹੋਏ ਸੀ, ਉਹਨਾਂ ਦੇ ਜਿਨ੍ਹਾਂ ਨੇ ਦਰਸ਼ਨ ਕੀਤੇ, ਜਿਨ੍ਹਾਂ ਦੇ ਮਾਧਿਅਮ ਤੋਂ ਸਾਨੂੰ ਪਤਾ ਲੱਗਿਆ।
बाकी तो आप फिर बाद च देखते हैं ना भी भई इन्होंने कीता किहड़ा ज्ञान दिता, फिर ज्ञान पढ़ते रहो, फिर उसके बाद होर चीज़ां करते रहो कि असीं अगे कीते क्यों कीते, वो तो बाद दी गल्लां होणीआं। बट ये उस पीरियड च खेल होए जदों इन्हां नूं गुरु गद्दी ते बिठाया 78 22 साल दे मुंडे नूं। तो आपां उहनूं मुंडा कह दिंदे आ, बट है तो भगवान ही सीगे ਜਿਹੜੇ ਤੁਹਾਡੇ ਆ ਲੱਗੇ ਹੋਏ ਨੇ ਇੱਥੇ ਬਿਠਾਏ ਹੋਏ। 2015 तक शरीर ते सीगे ਤੇ ਇਹਨਾਂ ਦਾ ਗਿਆਨ ਤਾਂ ਬਹੁਤ ਜ਼ਿਆਦਾ ਹੈਗਾ। ਗਿਆਨ ਤੇ ਤਾਂ ਆਪਾਂ ਚਰਚਾ ਕਰ ਨਹੀਂ ਰਹੇ, ਆਪਾਂ ਵਿੱਚ ਇੰਨੀ ਲਿਆਕਤ ਹੈ ਨਹੀਂ ਕਿ ਉਹਨਾਂ ਦੇ ਗਿਆਨ ਤੇ ਚਰਚਾ ਕਰ ਸਕੀਏ। ਬਟ ਹਾਂ ਇੰਨੀ ਜ਼ਰੂਰ ਹੈਗੀ ਹੈ ਕਿ ਅਸੀਂ ਪੂਰੇ ਸ਼ਰਧਾ ਤੇ ਵਿਸ਼ਵਾਸ ਨਾਲ ਉਹਨਾਂ ਦਾ ਸੰਕੀਰਤਨ ਕਰ ਲਿਆ ਕਰੀਏ, ਉਹੀ ਬਹੁਤ ਹੈ ਸਾਡੇ ਵਾਸਤੇ। ਉਹਨਾਂ ਦੇ ਗੁਣਗਾਨ ਕਰ ਲਈਏ, ਉਹਨਾਂ ਦੇ ਸ਼ਬਦ ਸੁਣ ਲਈਏ, ਥੋੜਾ ਬਹੁਤ ਜਾਣ ਲਈਏ, ਇਹੀ ਬਹੁਤ ਹੈ ਆਪਣੇ ਵਾਸਤੇ। ਠੀਕ ਹੈ, ਤੇ ਇਹਨਾਂ ਚੀਜ਼ਾਂ ਨੂੰ ਹੌਲੀ ਹੌਲੀ ਆਪਣੀ ਜੋ ਪद्धਤੀਆਂ ਦੇ ਕੇ ਗਏ ਹੈ, ਜਿਵੇਂ ਮੈਂ ਤੁਹਾਨੂੰ ਸਾਸ਼ਟਾਂਗ ਪ੍ਰਣਾਮ ਕਰਕੇ ਦਿਖਾ ਲੈਣਾ, ਇਹ ਪद्धਤੀਆਂ ਸਾਨੂੰ ਦੇ ਕੇ ਗਏ ਨੇ, ਉਹਨਾਂ ਨਾਲ ਸਾਡਾ ਆਪਣਾ ਸਰੀਰ ਹੀ ਠੀਕ ਹੁੰਦਾ ਹੈ। ਉਹ ਸਾਰਾ ਦੇਣ ਦਾ ਹੀ ਮਕਸਦ ਇਹ ਚੀਜ਼ਾਂ ਹੈ। ਸੋ ਅੱਜ ਫਿਰ ਇੰਨੀ ਕਥਾ ਨਾਲ ਆਪਾਂ ਨੂੰ ਇੱਥੇ ਰੱਖਦੇ ਹਾਂ, ਥੋੜਾ ਸਤਸੰਗ ਅੱਗੇ ਸ਼ੁਰੂ ਕਰਦੇ ਹਾਂ। वन्दे अव्यक्तपुरुषं व्यक्ताव्यक्तभावातीतं पूर्णब्रह्मं पूर्णानन्दम् आवङ्मानसगोचरम् आद्याशक्तिस्वरूपकम् परमात्मा महेश्वरम् प्रकृतिपुरुषद्वयम् तन्वेक परमेश्वरम्।